ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਪਿੰਡਾਂ ਦੇ ਵਿਕਾਸ ਦਾ ਢਿੰਡੋਰਾ ਪਿੱਟ ਰਹੀ ਹੈ ਪਰ ਇਸ ਦੇ ਉਲਟ ਦੂਜੇ ਪਾਸੇ ਕਈ ਪਿੰਡਾਂ ਦੇ ਵਿੱਚ ਅਜੇ ਤੱਕ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਮਾੜਾ ਹੈ ਜਿਸ ਦੇ ਕਾਰਨ ਗੰਦਾ ਪਾਣੀ ਸੜਕਾਂ ਤੇ ਆਮ ਹੀ ਖੜਾ ਦੇਖਣ ਨੂੰ ਮਿਲਦਾ ਹੈ। ਇਸ ਖੜੇ ਪਾਣੀ ਤੋਂ ਆਮ ਜਨ ਕਾਫੀ ਨਿਰਾਸ਼ ਨਜ਼ਰ ਆ ਰਿਹਾ ਹੈ ਕਿਉਂਕਿ ਗੰਦੇ ਪਾਣੀ ਦੇ ਕਾਰਨ ਉਹਨਾਂ ਦਾ ਜੀਣਾ ਮੁਸ਼ਕਿਲ ਹੋ ਰਿਹਾ ਹੈ। ਅਜਿਹਾ ਇੱਕ ਦ੍ਰਿਸ਼ ਬਲਾਕ ਮਮਦੋਟ ਦੇ ਪਿੰਡ ਪੋਜੋ ਕੇ ਉਤਾੜ ਵਿਖੇ ਵੇਖਣ ਨੂੰ ਮਿਲਿਆ। ਇਸ ਪਿੰਡ ਦੀ ਹਾਲਤ ਇੰਨੀ ਤਰਸਯੋਗ ਹੈ ਕਿ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਿੰਡ ਦੀਆਂ ਸੜਕਾਂ ਤੇ ਗੰਦਾ ਪਾਣੀ ਖੜਾ ਹੋਇਆ ਹੈ ਜਿਸ ਕਾਰਨ ਆਸ ਪਾਸ ਦੇ ਪਿੰਡਾਂ ਦੇ ਲੋਕਾਂ ਦਾ ਆਉਣਾ ਜਾਣਾ ਮੁਸ਼ਕਿਲ ਹੋ ਰਿਹਾ ਹੈ। ਇਹ ਤਾਂ ਬਹੁਤ ਜੀ ਰਾਤ ਨੂੰ ਜਦੋਂ ਇਹ ਤਾਂ ਦਿਨੇ ਤਾਂ ਚਲੋ ਲੰਘ ਲੁੱਕ ਜਾਂਦੇ ਸਾਈਡ ਤੋਂ, ਜਦੋਂ ਰਾਤ ਲੰਘਦੇ ਆ ਤੇ ਇਹਦੇ ਵਿੱਚ ਵੀ ਡਿੱਗਦੇ ਆ, ਬਹੁਤ ਸਾਰੀਆਂ ਬੀਬੀਆਂ ਵੀ ਡਿੱਗੀਆਂ, ਭਾਈ ਵੀ ਡਿੱਗੇ ਆ, ਬਹੁਤ ਸਾਰੇ ਪਰੇਸ਼ਾਨ ਇਸ ਕਾਰਨ। ਕੀ ਮੰਗ ਕੀ ਹੈ ਤੁਹਾਡੀ ਸਰਕਾਰ ਤੋਂ? ਮੰਗ ਇਹੋ ਹੀ ਹੈ ਜੀ, ਇਹਦਾ ਛੱਪੜ ਬਣਾਇਆ ਜਾਵੇ ਕੋਈ ਨਵਾਂ ਤੇ ਜਿਹਦੇ ਵਿੱਚ ਸਾਰਾ ਪਾਣੀ ਪਿੰਡ ਦਾ ਨਿਕਾਸ ਹੋ ਜਾਏ ਤੇ ਇਹ ਸੈਟਲ ਹੋ ਜਾਏਗਾ, ਨਹੀਂ ਤਾਂ ਉਹ 'ਚ ਕੋਈ ਤਾਂ ਹੱਲ ਨਹੀਂ ਹੋਰ ਕਿਸੇ ਤਰੀਕੇ ਦੇ ਨਾਲ ਹੈ। ਸਾਡੇ ਪਿੰਡ ਦਾ ਨਿਕਾਸ ਹੈਗਾ ਜੀ, ਸਾਡੇ ਪਿੰਡ ਦਾ ਨਿਕਾਸ ਨਾ ਤਾਂ 4 ਸਾਲ ਤੋਂ ਜੀ, 4.5 ਸਾਲ ਹੋ ਗਿਆ ਜੀ, ਨਾ ਤਾਂ ਛੱਪੜ ਦੀ ਖੁਦਾਈ ਨਾ ਉਹਨੂੰ ਸਾਫ਼ ਕੀਤਾ ਗਿਆ ਜੀ। ਠੀਕ ਹੈ, 2 ਸਾਲ ਕਰੀਬ ਹੈ ਇੱਥੇ ਪਾਣੀ ਖੜ੍ਹਾ ਜੀ, ਸਾਡੀ ਕੋਈ ਵੀ ਹੈਲਪ ਨਹੀਂ ਕਰ ਰਿਹਾ ਜੀ। ਬੜਿਆਂ ਥਾਈਂ ਅਸੀਂ ਜਾ ਕੇ ਵੇਖ ਲਿਆ, ਉਹਨਾਂ ਕੱਟ ਸਾਡੀ ਕੋਈ ਨਹੀਂ ਸੁਣਵਾਈ ਨਹੀਂ ਹੋਈ ਜੀ। ਇੱਥੇ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ ਜੀ ਅਤੇ ਕੱਲ੍ਹ ਨੂੰ ਇਹ ਪ੍ਰਸ਼ਾਸਨ ਹੀ ਇਹਦਾ ਜ਼ਿੰਮੇਵਾਰ ਹੋਊਗਾ ਜੀ। ਲੇਕਿਨ ਜੋ ਕੋਈ ਪਿੰਡ ਦਾ ਹੁਣ ਸਰਪੰਚ ਬਣਿਆ, ਠੀਕ ਹੈ, ਪਹਿਲਾਂ ਤਾਂ ਇਹਨੇ ਅੜੀਬਾਜੀ ਇਹ ਕੀਤੀ ਰੱਖੀ ਜੀ, ਅੱਡਾ ਰੋੜੀ ਦੇ ਵਿੱਚ ਛੱਪੜ ਬਣਾਇਆ ਜਾਵੇ। ਉੱਥੇ ਪੂਰੀ ਖੁਦਾਈ ਹੋ ਚੁੱਕੀ ਹੈ, ਪੈਪ ਲਾਈਨ ਪੈ ਚੁੱਕੀ ਹੈ, ਠੀਕ ਹੈ, ਉਹ ਪਾਣੀ ਉੱਧਰ ਨਹੀਂ ਛੱਡ ਰਿਹਾ। ਅੜੀਬਾਜੀ ਦੇ ਨਾਲ ਟੂਟੀ ਮੁਲਾਜ਼ਮ ਹੈ, ਇਹਨਾਂ ਦਾ ਬੰਦਾ ਲੱਗਿਆ, 10 ਦੀ ਮੋਟਰ ਹੈ ਜੀ, 4 ਤੋਂ 4 ਘੰਟੇ 4 ਸਵੇਰੇ 4 ਘੰਟੇ ਸ਼ਾਮ ਨੂੰ ਚੱਲਦੀ ਹੈ ਜੀ। ਇਹ ਸਾਰਾ ਜਿਹੜਾ ਨਾਲੀ ਦਾ ਨੀਵਾਂ ਥਾਂ ਇੱਧਰ ਨੂੰ, ਇਹ ਸਾਰਾ ਪਾਣੀ ਸੜਕ 'ਤੇ ਹੀ ਜਾਂਦਾ ਜੀ। ਸਿਰਫ ਇਸ ਅੜੀ ਕਰਕੇ ਇਹ ਜਿਹੜਾ ਮੁੰਡਾ, ਇਹ ਉਹਦੇ ਵਿਰੁੱਧ ਸਰਪੰਚੀ ਇਲੈਕਸ਼ਨ 'ਤੇ ਖੜ ਗਿਆ ਸੀ, ਉਸ ਨੂੰ ਇਹ ਅੜੀ ਦੇ ਚੱਕਰ ਦੇ ਵਿੱਚ ਇਹ ਲੈ ਕੇ ਸਾਰਾ ਕੁਝ ਇਹ ਕਰ ਰਿਹਾ। ਪੰਚਾਇਤ ਪੂਰਾ ਹੱਲ ਕਰ ਰਹੀ ਜੀ ਪਾਣੀ ਕੱਢਣ ਦਾ, ਕਿਉਂਕਿ ਇਹਨਾਂ ਨੇ ਜਿਹੜਾ ਹੱਡਾ ਰੋੜੀ ਦਾ ਛੱਪੜ ਬਣਾਇਆ ਸੀ, ਇਹਨਾਂ ਨੇ ਕੋਰਟ ਕੇਸ ਕੀਤਾ, ਸਾਡੇ ਕੋਰਟ ਕੇਸ ਕਾਪੀ ਹੈਗੀ ਹੈ ਜੀ, ਅਤੇ ਜਦੋਂ ਸਾਨੂੰ ਸਟੇ ਮਿਲ ਗਿਆ ਅਸੀਂ ਉਹਦਾ ਪਾਣੀ ਛੱਡ ਕੇ ਪੈਪਾਂ 'ਚ ਪਾ ਕੇ ਅਤੇ ਉਹਦੇ 'ਚ ਪਾਣੀ ਪਾ ਦਿੱਤਾ ਜਾਵੇਗਾ, ਇਹਦਾ ਹੱਲ ਕੀਤਾ ਜਾਵੇਗਾ। ਇਸ ਸੰਬੰਧੀ ਇਸ ਤਰ੍ਹਾਂ ਹੈ ਕਿ ਇਹ ਮਸਲਾ ਜਿਹੜਾ ਹੈਗਾ ਆ, ਤੁਸੀਂ ਦੱਸ ਰਹੇ ਹੋ 2 ਸਾਲ ਪੁਰਾਣਾ ਆ, ਤੋ ਚਲੋ ਮੇਰੇ ਨਾ ਇਹ ਨੌਲੇਜ ਵਿੱਚ ਹੈ ਨਹੀਂ ਸੀਗਾ, ਇਹ ਅੱਜ ਹੀ ਮੇਰੀ ਨੌਲੇਜ ਆਇਆ ਹੈ ਕਿ ਇਸ ਤਰ੍ਹਾਂ ਮਸਲਾ ਚੱਲ ਰਿਹਾ, ਉੱਥੇ ਪਾਣੀ ਖੜ੍ਹਾ ਆ। ਹੁਣ ਮੇਰੀ ਸੈਕਟਰੀ ਸਾਹਿਬ ਨਾਲ ਵੀ ਗੱਲ ਹੋਈ ਹੈ, ਮੈਂ ਮਸਲਾ ਡਿਸਕਸ ਵੀ ਕੀਤਾ, ਉਹਦਾ ਕੋਈ ਕੇਸ ਵਗੈਰਾ ਦਾ ਵੀ ਮੈਟਰ ਸੀਗਾ, ਕੁਛ ਆਪਸੀ ਪਿੰਡ ਦੇ ਵਿੱਚ ਕੁਛ ਰੰਜਿਸ਼ਬਾਜ਼ੀ ਵੀ ਚੱਲਦੀ ਸੀਗੀ, ਤੋ ਮੈਂ ਲੁੱਕ ਆਫਟਰ ਕਰਦਾ ਇਹਨੂੰ, ਕਿਉਂਕਿ ਮੈਨੂੰ ਪਤਾ ਅੱਜ ਲੱਗਿਆ ਮੈਂ ਇਹਨੂੰ ਲੁੱਕ ਆਫਟਰ ਕਰਦਾ, ਆਪਾਂ ਇਹਦਾ ਕੋਈ ਨਾ ਕੋਈ ਹੱਲ ਕੱਢਦੇ ਹਾਂ।